होशियारपुर च किसान जथेबंदियां दे वल्लों कैबिनेट मंत्री ब्रह्मशंकर जिंपा दे घर दा घिराओ कीता गया। इस मौके पंजाब पुलिस ते किसानां दे विचाले जबरदस्त झड़प भी हुई। प्रशासन दी इस कारगुजारी तो किसान खफा भी हुंदे नजर आए। फसलां दी MSP नैरी पानी दे निजीकरण ते किसान संघर्ष दे दौरान मारे गए किसानां नूं मुआवजा ते नौकरी देण दी मंग नूं लै के किसान जथेबंदियां कैबिनेट मंत्री दा घर दा घिराओ करन पहुंचियां सी, जिस दौरान पुलिस ते किसानां दे विचाले इह जबरदस्त झड़प हुई। पंजाब सरकार ने साडे नाल कीता ਇਹ ਬੜਾ ਮੰਦਭਾਗਾ ਤੇ ਅਤ ਨਿੰਦਣਯੋਗ ਆ। ਸਾਡੀਆਂ ਧੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਧੱਕੇ ਮਾਰੇ। ਦਸੇ ਨਾਵਾਂ ਦੀ ਕਿਰਤ ਕਰਨ ਵਾਲਿਆਂ ਨੂੰ ਇਹਨਾਂ ਨੇ ਬੈਰੀਕੇਡਾਂ ਨਾਲ ਧੱਕ ਧੱਕ ਕੇ ਸੱਟਾਂ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸਾਡੀਆਂ ਪੱਗਾਂ ਲਹੀਆਂ। ਅਸੀਂ ਕਹਿੰਦੇ ਭਗਵੰਤ ਮਾਨਾ, ਤੂੰ ਤੇ ਕਹਿੰਦਾ ਸੀ ਮੈਂ ਧਰਨੇ ਨਹੀਂ ਲੱਗਣ ਦੇਣੇ। ਆਹ ਧਰਨੇ ਦਾ ਕੀ ਲੱਗਣੇ ਸੀ? ਤੇਰੀ ਪੰਜਾਬ ਪੁਲਿਸ ਦੇ ਥਾਣੇਦਾਰ ਖੁਦਕਸ਼ੀਆਂ ਕਰ ਚੱਲੇ ਆ ਤੁਹਾਡੇ ਤਸ਼ੱਦਦ ਤੋਂ। ਤੂੰ ਕਰਪਟ ਅਧਿਕਾਰੀਆਂ ਨੂੰ ਬਹੁਤ ਜ਼ਿਆਦਾ ਸਿਰ ਤੇ ਬਿਠਾ ਲਿਆ। ਤੂੰ ਮੈਨੂੰ ਕਿ ਮਾਫੀਆ ਸਿਰ ਤੇ ਬਿਠਾ ਲਿਆ। ਤੂੰ ਜੋ ਪ੍ਰਦੂਸ਼ਿਤ ਨੂੰ ਬੜਾਵਾ ਦੇ ਰਿਹਾ ਮਿਲਾਂ ਵਾਲੇ ਪੂੰਜੀਵਾਦ ਘਰਾਣੇ, ਤੂੰ ਉਹ ਸਿਰ ਤੇ ਬਿਠਾ ਲਿਆ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਬੜੇ ਚਿਰ ਤੋਂ ਲੰਬਿਤ ਹੈਗੀਆਂ ਔਰ ਕੁਛ ਜਿਹੜੀਆਂ ਇਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਹੈਗੀਆਂ, ਲੇਕਿਨ ਕਿਉਂਕਿ ਲੰਬੇ ਅਰਸੇ ਤੋਂ ਸਰਕਾਰਾਂ ਨੇ ਲਟਕਾ ਕੇ ਰੱਖੀਆਂ, ਲੇਕਿਨ ਉਹਨਾਂ ਦਾ ਮਸਲੇ ਦਾ ਹੱਲ ਜਿਹੜਾ ਹੈ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਜਲਦੀ ਤੋਂ ਜਲਦ ਕਰਨਾ ਚਾਹੁੰਦੇ ਆ। ABP ਸਾਂਝਾ, ਜੋਸ਼, ਜਜ਼ਬਾ, ਜਨੂੰਨ।